ਹੈਲੋ ਗਾਇਸ, ਕੀ ਹਾਲ ਚਾਲ ਆ? ਤਾਂ ਵੈਲਕਮ ਮਾਈ ਨਿਊ YouTube ਚੈਨਲ ਜਿਹਦਾ ਨਾਮ ਹੈ ਹਨੀ ਰਾਮਗੜੀਆ। ਤੇ ਮੈਂ ਕਾਫੀ ਟਾਈਮ ਤੋਂ ਪਹਿਲਾਂ ਯਾਰ ਸੋਚਦਾ ਸੀਗਾ ਵੀ ਹੈ ਨਾ ਯਾਰ ਵਲੌਗ ਬਣਾਇਆ ਕਰਾਂ ਤੇ ਹੁਣ ਮੈਂ ਵਲੌਗ ਅੱਜ ਫਾਈਨਲੀ ਸੋਚ ਕੇ ਯਾਰ ਮੈਂ ਕਿਹਾ ਚੱਲ ਯਾਰ ਅੱਜ ਤੋਂ ਆਪਾਂ ਵਲੌਗਿੰਗ ਸਟਾਰਟ ਕਰ ਦੇਣੀ ਆ। ਤੇ ਮੈਨੂੰ ਯਾਰ ਵੈਸੇ ਨੌਲੇਜ ਹੈ ਨਹੀਂ ਵੈਸੇ ਵਲੌਗ ਦੀ ਵੀ ਕਿੱਦਾਂ ਸ਼ੂਟ ਕਰੀਦਾ ਕਿਵੇਂ ਨਹੀਂ। ਚੱਲ ਝੂਠਾ। ਬਸ ਕੈਮਰਾ ਚੱਕਿਆ ਆਪਾਂ ਲੱਗ ਜਾਣਾ ਗਾ। ਤੇ ਬਾਕੀ ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਆ ਜਾਊਗਾ। ਤੇ ਬਾਕੀ ਤੁਸੀਂ ਲਾਈਕ ਕਮੈਂਟ ਸ਼ੇਅਰ ਕਰਕੇ ਜ਼ਰੂਰ ਦੱਸਣਾ ਗਾ, ਠੀਕ ਹੈ ਨਾ। ਕਮੈਂਟ ਕਰਕੇ ਤਾਂ ਖਾਸ ਕਰਕੇ ਤੁਸੀਂ ਜ਼ਰੂਰ ਦੱਸਣਾ ਗਾ ਵੀ ਹੈ ਨਾ ਵੀ ਜੇ ਕੁਛ ਵਿੱਚ ਗਲਤੀਆਂ ਜੀ ਹੁੰਦੀਆਂ ਵੀ ਤੁਸੀਂ ਦੱਸ ਜ਼ਰੂਰ ਸਕਦੇ ਹੋ ਵੀ ਹੈ ਨਾ ਵੀ ਤੁਸੀਂ ਇੱਦਾਂ ਕਰਿਆ ਕਰੋ ਜਾਂ ਐਵੇਂ ਕਰਿਆ ਕਰੋ। ਤੇ ਇੱਦਾਂ ਥੋੜ੍ਹਾ ਜਿਹਾ ਪਤਾ ਲੱਗ ਜਾਂਦਾ। ਬਾਕੀ ਕਮੈਂਟ ਕਰਕੇ ਹੈ ਨਾ, ਠੀਕ ਆ। ਬੈਡ ਕਮੈਂਟ ਵੀ ਮੈਨੂੰ ਪਤਾ ਆ ਸਕਦੇ ਨੇ, ਗੁੱਡ ਕਮੈਂਟ ਵੀ ਉਹਦੇ ਵਿੱਚ ਹੋਣਗੇ। ਤਾਂ ਚਲੋ ਕੋਈ ਚੱਕਰ ਨਹੀਂ ਗਾ, ਬਾਬਾ ਭਲੀ ਕਰੇ। ਬਾਕੀ ਆਪਾਂ ਅੱਜ ਰੱਬ ਦਾ ਨਾਮ ਲੈ ਕੇ ਅੱਜ ਆਪਾਂ ਵਲੌਗ ਸਟਾਰਟ ਕਰਦੇ ਹਾਂ। ਤੇ ਚਲੋ ਕਰਦੇ ਹਾਂ ਸਟਾਰਟ। ਹਾਂਜੀ, ਤੇ ਅੱਜ ਦਾ ਵਲੌਗ ਹੈਗਾ ਵੈਸੇ ਅਸੀਂ ਚੱਲੇ ਹਾਂ ਲੁਧਿਆਣਿਆਂ ਦੇ ਮੇਲੇ, ਜਿਹੜਾ ਦੁਸ਼ਹਿਰੇ ਦਾ ਮੇਲਾ ਲੱਗਦਾ ਹੁੰਦਾ ਗਾ। ਇੱਥੇ ਬਹੁਤ ਵੱਡਾ ਮੇਲਾ ਲੱਗਦਾ ਗਾ ਵੈਸੇ। ਤੇ ਬਾਕੀ ਵੈਸੇ ਜਿਹੜੇ ਲੁਧਿਆਣੇ ਵਾਲੇ ਆ ਉਹਨਾਂ ਨੂੰ ਤਾਂ ਵੈਸੇ ਪਤਾ ਹੀ ਹੋਊਗਾ ਹੈ ਨਾ ਵੀ ਮੇਲਾ ਲੱਗਦਾ ਗਾ ਇੱਥੇ ਵੱਡਾ ਦੁਸ਼ਹਿਰਾ ਹਰ ਸਾਲ ਲੱਗਦਾ ਗਾ ਆਪਣੇ ਇੱਥੇ ਚੰਡੀਗੜ੍ਹ ਰੋਡ 'ਤੇ। ਤੇ ਅੱਜ ਆਪਾਂ ਉੱਥੇ ਚੱਲੇ ਹਾਂ। ਤੇ ਪਹਿਲਾਂ ਉੱਥੇ ਜਾਣ ਤੋਂ ਪਹਿਲਾਂ ਕਿ ਆਪਾਂ ਪਹਿਲਾਂ ਕਰਾਵਾਂਗੇ ਬਾਈਕ ਦੀ ਸਰਵਿਸ। ਉਹ ਵੀ ਬਹੁਤ ਜ਼ਰੂਰੀ ਆ ਕਿਉਂਕਿ ਜਾਣਾ ਤਿੰਨ ਜਣਿਆਂ ਨੇ ਬਹਿ ਕੇ ਆ। ਤੇ ਤਿੰਨ ਜਣਿਆਂ ਨੇ ਬਹਿ ਕੇ ਜਾਣਾ ਗਾ। ਤੇ ਫਿਰ ਐਵੇਂ ਜੇ ਰਸਤੇ ਦੇ ਵਿੱਚ ਰਾਹ ਵਾਚ ਦੇ ਕੁਛ ਹੋ ਗਿਆ, ਪਹਿਲਾਂ ਉੱਥੇ ਸਰਵਿਸ ਕਰ ਲਈ ਕਿਉਂਕਿ ਕਾਫੀ ਟਾਈਮ ਹੋ ਗਿਆ। ਬਾਈਕ ਨਿਊ ਲਿੱਤੀ ਆ ਤੇ ਉਹਦੇ ਕਰਕੇ ਚੱਲ ਗਈ ਆ ਖਾਸੀ। ਤੇ ਬਾਈਕ ਦਾ ਟਾਈਮ ਸਰਵਿਸ ਦਾ ਜੋ ਵੀ ਉਹਦਾ ਟਾਈਮ ਹੁੰਦਾ ਗਾ। ਤੇ ਅੱਜ ਆਪਾਂ ਉਹ ਕਰਾਉਣੀ ਆ। ਤੇ ਉਸ ਤੋਂ ਪਹਿਲਾਂ ਨਾਲ ਜਾਣ ਵਾਲੇ ਹੈਗੇ ਨੇ ਆਪਣੇ ਨਾਲ ਚੀਮਾ ਬਰੋ ਤੇ ਸਿੱਧੂ ਸਰਪੰਚ, ਮੇਰੇ ਦੋ ਭਰਾ ਤੇ ਮਤਲਬ ਕਹਿ ਸਕਦੇ ਦੋ ਖੱਚਾਂ। ਭੈਣ ਦੇ ਯਾਰਾ ਕੀ ਕਹਿੰਦੇ ਆ। ਤੇ ਨਹੀਂ ਖੱਚੇ ਤਾਂ ਕਰਨ ਚੱਲ ਭਰਾ ਨੇ ਆਪਣੇ। ਤੇ ਪਹਿਲਾਂ ਤਾਂ ਆਪਾਂ ਸਰਵਿਸ ਕਰਾਉਣ ਜਾਣੀ ਹੈ। ਤੇ ਪਹਿਲਾਂ ਮੈਂ ਚੱਲਿਆਂਗਾ ਚੀਮੇ ਕੋਲ। ਚੀਮੇ ਨੂੰ ਚੱਕਣਾ ਕਿਉਂਕਿ ਸਿੱਧੂ ਸਰਪੰਚ ਸਾਹਿਬ ਤਾਂ ਸੁੱਤੇ ਪਏ ਹੋਣਗੇ। ਮੈਂ ਉਹਨੂੰ ਪਹਿਲਾਂ ਫੋਨ ਕੀਤਾ ਸੀਗਾ, ਸੁੱਤੇ ਪਏ ਨੇ। ਤਾਂ ਚਲੋ ਚੱਲਦੇ ਹਾਂ ਆਪਾਂ ਚੀਮੇ ਭਰਾ ਕੋਲ। ਬਾਕੀ ਵਲੌਗ ਦੇਖਦੇ ਰਹੋ, ਅੱਗੇ ਜਾ ਕੇ ਦੇਖਦੇ ਹੋ ਕੀ ਹੁੰਦਾ ਗਾ। ਤਾਂ ਚਲੋ ਚੱਲਦੇ ਹਾਂ ਚੀਮੇ ਘਰੇ। ਲਓ ਜੀ ਆਪਾਂ ਚੱਲ ਪੜੇ ਆ। ਲਓ ਵੀ ਮਿੱਤਰੋ, ਆਪਾਂ ਪਹੁੰਚ ਗਏ ਆ ਚੀਮੇ ਘਰੇ। ਤੇ ਚੀਮੇ ਘਰੇ ਜਾ ਕੇ ਦੇਖਦੇ ਆ ਕੀ ਕਰਦਾ ਪਿਆ ਕੀ ਨਹੀਂ ਕਰਦਾ ਪਿਆ। ਚਲੋ ਚੱਲਦੇ ਆਪਾਂ ਚੀਮੇ। ਇੱਕ ਤਾਂ ਨਾ ਚੀਮੇ ਘਰੇ ਬਾਹਲੀ ਭੂਲ ਭੁਲਈਆ ਜੀ ਬਾਹਲੀ ਹੁੰਦੀ ਆ। ਚਲੋ ਜਾ ਕੇ ਦੇਖਦੇ ਆ। ਓਹੋ, ਇੱਕ ਹੋਰ ਗੇਟ ਜਿਹਦੇ ਵਿੱਚ ਕੁੰਡਾ ਲੱਗਿਆ ਹੋਇਆ। ਚੀਮਾ ਬ్రో ਆ ਚੁੱਕੇ ਨੇ। ਕਹਿੰਦੇ ਕੀ ਹੋ ਗਿਆ? ਉਧਰ ਮੰਮੀ ਵੀ ਆ ਗਈ। ਕਹਿੰਦੇ ਅੱਛਾ ਮੰਮੀ ਆ ਗਏ ਨੇ। ਗੇਟ ਖੋਲੋ। ਹੈਲੋ ਦਾ ਮਲਾਲਾ ਯਾਰ, ਗਜਬ ਬੇਇੱਜ਼ਤੀ ਕਰ ਰਹੇ ਹੋ ਯਾਰ। ਗਜਬ ਬੇਇੱਜ਼ਤੀ ਹੈ। ਕੀ ਹਾਲ ਆ? ਇੰਨਾ ਖਲਾਰਾ ਪਾਇਆ ਹੋਇਆ। ਓਹ ਮਾਈ ਗੋਡ, ਨਵੀਂ ਘੜੀ ਨਵੀਂ ਹੈ ਨਹੀਂ ਪੁਰਾਣੀ ਹੈ। ਇਹ ਉਹੀ ਘਰ ਆ ਜਿੱਥੇ ਅਸੀਂ ਬਹਿੰਦੇ ਹੁੰਦੇ ਸੀਗੇ। ਮੰਮੀ ਵੀ ਉਧਰ ਬਲੌਗ ਤੇ ਦੇ। ਓਹੋ ਹੋ, ਮੰਮੀ ਬਲੌਗ। ਸਤਿ ਸ਼੍ਰੀ ਅਕਾਲ ਮੰਮੀ, ਕਿਵੇਂ ਹੋ? ਠੀਕ ਹੋ? ਕੀ ਬਣ ਰਿਹਾ? ਇੰਨਾ ਗਾਹ ਪਾਇਆ ਤੇਰੇ ਭਰਾ ਦਾ ਉਧਰ ਬ్రో। ਆ ਕੰਧ ਵਧੀਆ ਲੱਗਦੀ ਆ ਕਿ ਮੇਰੇ ਵਾਲੇ ਕਮਰੇ ਦੀ ਨਹੀਂ? ਕਿੱਥੇ ਤੇਰਾ ਕਮਰਾ? ਨਾਲ ਦਾ ਅਜੇ ਸਾਫ ਤੇ ਕੀ ਤਰ੍ਹਾਂ ਹੋਈ ਦੀ ਹੈ। ਠੀਕ ਹੈ। ਕੀ ਕਹਿ ਰਹੇ ਤੁਸੀਂ? ਇੱਕ ਆਹ ਵਾਲਾ ਕਲਰ ਦੇਖੋ। ਆਹਾ ਹਾਂਜੀ, ਡਾਰਕ ਹੋ ਗਿਆ। ਠੀਕ ਆ, ਆ ਡਾਰਕ ਹੋ ਗਿਆ। ਡਾਰਕ ਹੋ ਗਿਆ। ਇੱਕ ਮਿੰਟ ਖੜ ਜਾ। ਤੇ ਇੱਕ ਆਹ ਵਾਲਾ ਲਾਈਟ ਹੋ ਗਿਆ ਥੋੜਾ ਜਿਹਾ। ਇਹ ਨਹੀਂ, ਹਾਂ ਅੱਛਾ ਦੂਜਾ ਵੀ। ਆ ਲਾਈਟ ਹੋ ਗਿਆ। ਅੱਛਾ ਇਹ ਲਾਈਟ ਹੋ ਗਿਆ। ਠੀਕ ਆ। ਅੱਗੇ ਆ ਉਸ ਤੋਂ ਫਿਰ ਲਾਈਟ ਹੋ ਗਿਆ। ਇਹ ਉਸ ਤੋਂ ਸਿਰਾ ਲਾਈਟ ਹੈ। ਪਰ ਤੇ ਇੱਕ ਗੱਲ ਦੀ ਨੋਟਿਸ ਕੀਤੀ ਆ? ਨੋ ਬ్రో, ਆਈ ਡਿਡਨਟ। ਲਾਈਟ ਵੀ ਨਹੀਂ ਹੈਗੀ। ਲਾਈਟ ਲਾਈਟ ਵੀ ਗਈ ਹੋਈ ਆ। ਹਾਂਜੀ ਮੈਂ ਮੈਮਰੀ ਕਾਰਡ ਕੱਢ ਲਿਆ ਤੇ ਬਾਕੀ ਆ ਉਹੀ ਹੈਲਮਟ। ਹੈਮਲੇਟ ਸਿੱਧੂ ਸਰਪੰਚ ਸਾਹਿਬ ਜੀ ਦਾ ਹੈਲਮਟ। ਸਰਪੰਚ ਸਾਹਿਬ ਵੈਸੇ ਯਾਦ ਆ ਗਿਆ ਹੋਊਗਾ ਸਰਪੰਚ ਸਾਹਿਬ ਨੂੰ ਵੈਸੇ।
ਇਹ ਹੈਲਮਟ ਨਾਲ ਸਾਡੀ ਬਹੁਤ ਜ਼ਿਆਦਾ ਯਾਦਾਂ ਜੁੜੀਆਂ ਹੋਈਆਂ ਨੇ। ਚਲੋ ਆਪਾਂ ਚੱਲਦੇ ਹਾਂ ਹੁਣ ਸਰਵਿਸ ਕਰਾਉਣ, ਠੀਕ ਹੈ ਨਾ। ਸਰਵਿਸ ਕਰਾਉਣੀ ਆ ਕਿਹਦੀ ਆ? ਆਪਣੀਆਂ ਬੱਗੀ ਦੀ ਬਲਟੀ ਨਾ ਇਹ ਯੂ ਨੋ। ਫਿਰ ਤੈਨੂੰ ਪਤਾ ਤੇਰਾ ਇਹ ਰਾਣੀ ਸੁੰਦਰਾ ਦਾ। ਰਾਣੀ ਸੁੰਦਰਾ ਇਹ ਕਿਹੜਾ ਆਪਣੀ ਪੋਰਸ਼ ਨਾਲੋਂ ਘੱਟ ਆ ਬ్రో। ਤੇ ਚਲੋ ਚੱਲਦੇ ਆ ਚਲੋ bro। ਆਪਾਂ ਚੱਲੀਏ। ਚਲੋ ਲੋ ਵੀ अपने चीमा साहब बड़े हैवी ड्राइवर है ये तो, इतने हैवी ड्राइवर है कि तेन पता ही है ना ब्रो कितना हैवी ड्राइवर है तू। सड़क भी खाली पई आ तां भी ओए जवाकां नूं छुट्टी हो गई। आ भी उस्ताद बाबे ट्रक दी शायरी फड़ माड़े क्या घैंट है तेरे कम करम आए ਓਏ ਬਾਬਾ ਕੱਢ ਕੇ ਲੈ ਗਿਆ ਉਹਦੇ। ਸ਼ਰਮ ਕਰ ਲਾ, ਬਾਬਾ ਹੀ ਕੱਢ ਕੇ ਲੈ ਗਿਆ ਤੇਰੇ ਮੂਹਰੋਂ ਦੀ। ਉਹ ਬਾਬੇ ਮੈਂ ਥੋੜੇ ਜਿਹਾ ਡਰਾਈਵਰ ਇੱਧਰ ਆਪਣੀ ਹੈਵੀ ਡਰਾਈਵਰ ਤੇ ਚਲਾ ਗਿਆ ਸੀਗਾ ਨਾ। ਹਾਂ ਉਧਰ ਉਹ ਚਲਿਆ ਗਿਆ ਸੀਗਾ ਮੈਂ। ਉਹ ਜ਼ੋਨ ਦੇ ਵਿੱਚ ਚਲਿਆ ਗਿਆ। ਉਹ ਜ਼ੋਨ ਚ ਮੈਂ ਜ਼ੋਨ। ਚਲਾ ਗਿਆ। ਹਾਂਜੀ ਬ్రో ਉੱਧਰ ਦੀ ਜਾਣਾ ਪੈਣਾ। ਉਹ ਆ ਗਈ, ਆ ਰਹੀ। ਉਹ ਵੇਖੋ ਉਹ ਵੇਖੋ, ਉਹ ਵੇਖੋ ਆ ਗਈ ਬਜਾਜ ਵਾਲਿਆਂ ਦੀ KTM। ਬਜਾਜ। ਯੈਸ ਬਜਾਜ ਵਾਲੀ KTM। ਬਜਾਜ ਵਾਲੀ KTM ਆ। ਉੱਪਰੋਂ ਦੇਖ ਮਾਂ ਹੀਰੋ ਨੂੰ ਪੰਜਾਬੀ ਹੀਰੋ। ਆਪਾਂ ਅੰਦਰ ਜਾਣਾ। ਇਹ ਆਪਾਂ ਗਏ ਉਹ ਵੀਰੇ ਗੁਫਾ ਜੀ ਆ ਗਈ। ਓਏ ਆਪਣਾ ਪਲੈਟੀਨਾ ਗਾ, ਪਲੈਟੀਨਾ ਦੀ ਸਰਵਿਸ ਆਉਣੀ ਹੈ। KTM ਵਾਲੇ ਚ ਕਦੋਂ ਬਾੜੀ ਜਾਣਾ ਗਾ? ਚੱਕ ਇਹਨੂੰ, ਮੋੜ ਚੱਕ ਇਹਨੂੰ। ਹੈਂ ਬਾਈਕਾਂ ਕਹਿੰਦੇ ਕੀ ਹੋ ਗਿਆ? ਇੱਧਰ ਆਟੋ ਵੀ ਖੜੇ ਨੇ ਯਾਰ। ਪੁੱਛਣਾ ਪੈਣਾ, ਮੈਨੂੰ ਤਾਂ ਆਪ ਨਹੀਂ ਪਤਾ ਕਿੱਧਰ ਜਾਣਾ ਗਾ। ਮੈਂ ਬਾਈ ਨੂੰ ਪੁੱਛ ਲੈਣਾ ਗਾ ਇੱਥੇ, ਮੈਂ ਕਿਸੇ ਨੂੰ ਵੀ ਕਿੱਧਰ ਜਾਣਾ ਗਾ। ਮੈਂ ਪੁੱਛ ਕੇ ਆਇਆ, 1 ਮਿੰਟ ਖੜ। ਤੁਹਾਨੂੰ ਇੱਕ ਚੀਜ਼ ਦਿਖਾਉਣਾ ਵਾ ਮੈਂ, ਠੀਕ ਆ। ਤੇ ਉਹ ਦੇਖੋ ਇੱਕ ਮੁੰਡਾ ਨਾ ਆਸ਼ਕੀ ਕਰਨ ਲੱਗਿਆ ਹੋਇਆ ਵਾ। ਤੇ ਉਹ ਦੇਖੋ, ਆ ਦੇਖੋ ਜੀ, ਇਹ ਆਸ਼ਕੀ ਹੋ ਰਹੀ ਹੈ। ਇਹ ਹੋ ਕੀ ਰਿਹਾ ਹੈ ਵੀਰੇ? ਇਹ ਵੀਰੇ ਮੈਂ ਬਹੁਤ ਜ਼ਰੂਰੀ ਗੱਲ ਕਰ ਰਿਹਾ ਕਿਸੇ ਨਾਲ। ਕਿਹਦੇ ਨਾਲ ਗੱਲ ਹੋ ਰਹੀ ਹੈ? ਪਹਿਲਾਂ ਸਾਨੂੰ ਇਹ ਗੱਲ ਕਲੀਅਰ ਹੋਣੀ ਚਾਹੀਦੀ ਹੈ ਕਿ ਸਾਡੀ ਭਾਬੀ ਹੈ। जोर से बोल के लोगों को ਭਾਬੀ ਹੈ ਕਿ ਕੱਲੀ ਭਾਬੀ ਹੈ? ਬਹੁਤ ਸਸਤੀ ਐਕਟਿੰਗ ਵਾਲਿਆ ਹੈ। 50 ਰੁਪਏ ਕੱਟ ਲੈਣੇ ਮੈਂ ਤੇਰੇ ਓਵਰ। ਚੱਲ ਚੱਲ ਤੁਰ ਜਾ। ਨਾਲੇ ਉਹ ਮੋਟਰਸਾਈਕਲ ਦਾ ਕੀ ਕਰਨਾ? ਹਾਂ ਕੀ ਕਹਿੰਦੇ ਨੇ ਉਹਦਾ ਉਹ ਕਹਿੰਦੇ ਬੁਕਿੰਗ ਕਰਾ ਕੇ ਚਲੇ। ਉਹ ਪਹਿਲਾਂ ਸੁਣ ਲਾ, ਉਹ ਕਹਿੰਦੇ ਬੁਕਿੰਗ ਕਰਾ ਕੇ ਜਾਓ ਪਰਸੋਂ ਦੀ। ਕੱਲ ਵੀ ਆਹੋ ਦੱਸ ਫਿਰ ਕਿਵੇਂ ਕਰਾ ਦਿੰਦੇ ਆ ਫਿਰ। ਤੇ ਕਰਾ ਦੇ। ਆ ਉਹ ਬਾਈ ਖੜਾ ਵਾ, ਆ ਬਾਈ ਬੁਕਿੰਗ ਕਰਦਾ ਵਾ, ਠੀਕ ਆ। ਆਹ ਵਾਲਾ ਬਾਈ ਬੁਕਿੰਗ ਕਰਦਾ ਵਾ। ਆ ਬੁਕਿੰਗ ਕਰਾਉਣ ਚੱਲੇ ਆ ਅਸੀਂ। ਪਰਸੋਂ ਸਵੇਰੇ 9 ਵਜੇ ਦੇ ਕੇ ਜਾਵਾਂਗੇ ਵੀਰੇ। ਸਵੇਰੇ ਕਿੰਨੇ ਵਜੇ? 9 ਵਜੇ। ਫਿਰ ਤੈਨੂੰ ਉੱਥੋਂ ਯਾਰ ਮੈਂ ਨਹੀਂ ਤਿਆਰ ਹੋਣਾ, ਫਿਰ ਕੀ ਕਰੀਏ ਹੁਣ? 4 ਵਜੇ ਕੀ ਹੋਇਆ? ਮੈਂ ਯਾਰ ਘਰੋਂ ਪਤਾ ਕਿੰਨੀ ਮਿਹਨਤ ਨਾਲ ਮੈਂ ਉੱਠ ਕੇ ਆਇਆ ਹੈਗਾ। ਪੂਰੇ 12:30 ਵਜੇ ਮੈਂ ਉਹ ਤੇਰਾ ਤਾਂ ਨੁਕਸਾਨ ਹੋ ਗਿਆ। ਇੱਥੇ ਆ ਕੇ ਨੁਕਸਾਨ ਹੋ ਗਿਆ। ਤੇਰਾ ਨੁਕਸਾਨ ਹੋ ਗਿਆ। ਕਿੰਨਾ ਦੇਖ ਟਾਈਮ? ਲੈ 4 ਵੱਜਣ ਲੱਗੇ ਆ। ਕਿੰਨੇ ਵਜੇ ਲੱਗਿਆ? 4 ਤੇ ਹੁਣ ਆਪਾਂ ਐਪਲ ਨਹੀਂ ਹੈਗੀ ਨਾ? ਐਪਲ ਨਹੀਂ ਹੈਗੀ? ਨਹੀਂ ਹੈਗੀ? ਸੱਚੀ ਦੱਸੀ। नहीं ਸੱਚੀ ਦੱਸੀ, ਸੱਚੀ ਦੱਸੀ ਨਹੀਂ ਹੈਗੀ। ਆ ਬੁਕਿੰਗ ਕਰਾਉਣ ਲੱਗੇ ਆ ਵੀਰੇ। ਉਹਦੇ ਹਾਂ ਠੀਕ ਆ, ਸਾਰਾ ਹੀ ਠੀਕ ਆ। ਹਾਂ ਸਾਰੀ ਕਰਾਉਣੀ ਆ ਬੁਕਿੰਗ। ਕਹਿੰਦੇ ਕੀ ਹੋ ਗਿਆ? ਕਹਿੰਦੇ ਪਿਆਸ ਲੱਗਿਆ ਜੀ। ਕਹਿੰਦੇ ਚੀਮਾ ਕਹਿੰਦਾ ਪਿਆਸ ਲੱਗੀ। ਉਹ ਲਿਆ ਭਰਾਵਾ ਮੇਰਾ ਔਰੇਂਜ ਬ్రో, ਨਾਈਸ ਔਰੇਂਜ। ਤੂੰ ਕਿਹੜਾ ਪੀ ਰਿਹਾ ਹੈਗਾ? ਰੂਟ ਬੀਅਰ। ਬਾਈ ਦਾ ਵੀ ਬਣਾ ਲਾ। ਆਹ ਵਾਲਾ ਜ਼ਿਆਦਾ ਘੈਂਟ ਹੁੰਦਾ ਹੈਗਾ ਹੈਨਾ? ਫਿਰ ਪੀ ਲਾ। ਪੀ ਤਾਂ ਰਿਹਾਗਾ, ਪੀ ਲਾ। ਪੀ ਤਾਂ ਰਿਹਾਗਾ। ਹੁਣ ਚੌਂਕ 'ਚ ਲੜਨਾ। ਉਹ ਹੈਲੋ, ਠੀਕ ਆ ਨਾ? ਬਕਵਾਸ ਜੀ ਨਹੀਂ ਕਰਨੀ ਹੈ ਜ਼ਿਆਦਾ। ਨਹੀਂ ਲੜਨਾ ਨਹੀਂ। ਮੈਂ ਕੁੱਟਣ ਲੱਗੇ ਦੇਖਦਾ ਨਹੀਂ ਹੁੰਦਾ ਹੈਗਾ, ਠੀਕ ਆ ਨਾ? ਆ ਕੀ ਹੋ ਰਿਹਾ ਓਏ? ਆ ਕੀ ਹੋ ਰਿਹਾ? ਮਿਕਸਿੰਗ ਇਨ ਦਾ ਹਾਊਸ। ਮਿਕਸਿੰਗ ਇਨ ਦਾ ਹਾਊਸ। ਉਹ ਸਾਡੀ ਮਿਕਸਿੰਗ ਇਨ ਦਾ ਜੂਸ। ਬਾਈ ਨੂੰ ਪੈਸੇ ਫੜਾ ਪਹਿਲਾਂ। ਪੈਸੇ ਫੜਾਤੇ ਆ। ਅਗਲਾ ਸਬਸਕ੍ਰਾਈਬ ਨਹੀਂ ਕਰ ਰਿਹਾ ਤੇਰਾ ਚੈਨਲ। ਆਏ ਕਰ 10 ਰੁਪਏ ਹੋਰ ਦੇ ਬਾਈ ਸਬਸਕ੍ਰਾਈਬ ਕਰੂਗਾ ਫਿਰ ਚੈਨਲ। बड़ा हरामी हो बेटा। ਬਾਈ ਕਰ ਯਾਰ 10 ਹੋਰ ਲੈ ਲਾ, ਸਬਸਕ੍ਰਾਈਬ ਕਰਦੇ ਆ ਚੈਨਲ। ਸਬਸਕ੍ਰਾਈਬ ਕਰ। ਆ ਮੇਰਾ ਭਰਾ ਹੈ, ਇਹ ਦਊਗਾ। ਮੈਂ ਤਾਂ ਕੋਈ ਕਰਦਾ ਤੇਰੇ
ਇਹ ਚੈਨਲ ਲਈਏ। ਬੜੇ ਹਰਾਮੀ ਹੋ ਬਾਈ ਸਾਹਿਬ। ਆਪਣਾ ਯਾਰ ਉੱਥੇ ਕੰਮ ਜਿਹਾ ਤਾਂ ਬਣਿਆ ਨਹੀਂ ਹੈਗਾ ਸਰਵਿਸ ਦਾ, ਤੇ ਹੁਣ ਉਹ ਕਹਿੰਦੇ ਵੀ ਬੁਕਿੰਗ ਕਰਾਈ ਆ। ਉਹ ਕਹਿੰਦੇ ਫਿਰ ਪਰਸੋਂ ਆ ਜਾਓ। ਹੁਣ ਆਪਾਂ ਬੁਕਿੰਗ ਤਾਂ ਕਰਾ ਲਈ ਆ, ਤੇ ਹੁਣ ਅਸੀਂ ਗੋਲ ਗੱਪੇ ਵੀ ਖਾ ਲਏ ਆ। ਕੀ ਕਿਹਾ ਵੀਰੇ? ਮੈਂ ਕਿਹਾ ਗੋਲ ਗੱਪੇ ਵੀ ਖਾ ਲਏ ਆ। ਚਲੋ ਉਹ ਦੱਸਣਾ ਵੈਸੇ ਜ਼ਰੂਰੀ ਸੀਗਾ। ਚੱਲ ਤੇਰੇ ਅਗਲੇ ਜਾਣ ਕੇ ਦਿਖਾਇਆ ਨਹੀਂ ਹੈਗਾ ਹੈ ਭਾਈ ਹੁਣ ਪਹਿਲਾਂ ਕੋਈ ਗੱਲ ਨਹੀਂ। ਪਹਿਲਾਂ ਭੁੱਖ ਫਿਰ ਕੰਮ ਦੂਜੇ ਹੁੰਦੇ ਆ। ਪਹਿਲਾਂ ਢਿੱਡ ਭਰੋ ਫਿਰ ਅੱਗੇ ਕੰਮ ਬਣਾ ਕੇ ਖਾਓ। ਓਕੇ ਸ਼ਾਂਤ ਬ్రో ਸ਼ਾਂਤ। ਓਕੇ ਭਾਈ ਮੈਨੂੰ ਗੁੱਸਾ ਹੀ ਬਹੁਤ ਆ ਜਾਂਦਾ। ਅਗਲੀ ਵਾਰ ਪੱਕਾ ਦਿਖਾ ਦਾਂਗੇ। ਤੇ ਹੁਣ ਵੈਸੇ ਆਪਾਂ ਆਏ ਹੋਏ ਆ ਵੈਸੇ ਯਾਰ ਗੇੜੀ ਗੂੜੀ ਮਾਰ ਰਹੇ ਆ ਮੇਲੇ ਤੇ ਹਜੇ 7 ਵਜੇ 7 ਵਜੇ 6-7 ਵਜੇ ਇੰਨੇ ਕੁ ਵਜੇ ਜਾਵਾਂਗੇ, ਕਿਉਂਕਿ ਫਿਰ ਰਾਤ ਨੂੰ ਜ਼ਿਆਦਾ ਮਜ਼ਾ ਆਉਂਦਾਗਾ। ਤੇ ਬਾਕੀ ਤੁਹਾਨੂੰ ਮੌਲ ਟਾਊਨ ਦੀਆਂ ਰੌਣਕਾਂ ਬਾਬਾ ਦੀਪ ਸਿੰਘ ਗੁਰਦੁਆਰਾ ਬਾਬਾ ਦੀਪ ਸਿੰਘ ਗੁਰਦੁਆਰੇ ਕੋਲ ਉੱਥੇ ਹੀ ਨਿਕਲਣਾਗਾ। ਤੇ ਬਾਕੀ ਯਾਰ ਧੁੱਪ ਜੀ ਖਾਸੀ ਆ। ਤੇ ਯਾਰ ਲੁਧਿਆਣੇ 'ਚ ਮਿੱਟੀ ਕਿੰਨੀ ਆ ਯਾਰ। ਲੋਕੀ ਕੀ ਕਰਦੇ ਆ? ਗਲੀਆਂ ਪੱਟ ਦਿੰਦੇ ਆ। ਜ਼ਿਆਦਾ ਆ ਦੇਖ ਆ ਸਾਹਮਣੇ ਦੇਖ। ਇਹਦਾ ਆ ਗਿਆ ਬਾਬਾ ਦੀਪ ਸਿੰਘ ਗੁਰਦੁਆਰਾ, ਬਹੁਤ ਵਧੀਆ ਹੈਗਾ। ਤੁਸੀਂ ਵੀ ਕਰੋ ਦਰਸ਼ਨ। ਕੀ ਹੋ ਗਿਆ? ਕਹਿੰਦੇ ਹੁਣ ਆਪਾਂ ਆਏ ਆ ਚੀਮੇ ਬ్రో ਦੇ ਫੋਨ ਦਾ ਕਵਰ ਤੇ ਲੈਮੀਨੇਸ਼ਨ ਕਰਾਉਣ ਲਈ। 11 Pro ਕਿਹੜੇ ਬ్రో? 11 Pro ਐ ਮਸਕਰੀਆਂ ਹਰਾਮੀ ਹੋ ਬੜੇ। ਸਲਿਮ ਜਿਹਾ ਕਵਰ ਲੈਣਾ ਵਾ bro। ਕਿਹੜਾ ਸਲਿਮ ਜਿਹਾ ਕਵਰ ਲੈਣਾ ਤਾਂ ਕਿ ਹੈਂਡੀ ਜਿਹਾ ਲੱਗੇ। ਓਕੇ ਡਨ। ਇੱਥੋਂ ਲੈਣਾ ਇੱਥੋਂ। ਕਹਿੰਦਾ ਪ੍ਰਧਾਨ ਸਾਹਿਬ ਕਵਰ ਦੇਖ ਰਿਹਾ ਹੈਗਾ। ਕਿਹੜਾ ਬ్రో ਲੈਣਾ? ਉਹ ਯਾਰ ਤੂੰ ਛੱਡ ਯਾਰ, ਆਹ ਗੱਲ ਛੱਡ, ਆਹ ਲੈਣਾ। ਹੋਰ ਆਹ ਦੇਖ ਕਿੰਨਾ ਘੈਂਟ ਆਹ ਵਾਲਾ ਲੈ। ਇਹ ਤਾਂ ਲੈਣੇ ਸੇਮ ਕਰਾਉਣੀ। ਦਿਖਾਈ ਨਾ ਆ ਸਹੀ ਲੱਗਦਾ ਯਾਰ। ਉਹ ਗੱਲਾਂ ਛੱਡ, ਵਾਲਪੇਪਰ ਘੈਂਟ ਸਹੀ ਆ। ਕਹਿੰਦੇ ਕੀ ਹੋ ਗਿਆ? ਕਹਿੰਦੇ ਆਪਣੇ ਸਰਪੰਚ ਸਾਹਿਬ ਆ ਚੁੱਕੇ ਨੇ। ਫਟੀ ਹੋਈ ਹੈ। ਕੱਚ ਫਟੀ ਹੋਈ ਹੈ। ਉਹ ਛੱਡ ਹਾਂ ਆ ਜਵਾਕਾਂ ਨੂੰ ਘਰੇ ਜਾਓ। ਕੋਈ ਨਾ ਯਾਰ, ਇਹਨਾਂ ਦਾ ਵੀ ਬਚਪਨ ਆ, ਦੇਖ ਖੇਡ ਲੈਂਦੇ ਇਹਨਾਂ ਨੂੰ ਵੀ ਯਾਰ। ਦੇਖ ਇਹਨਾਂ ਦਾ ਟਾਈਮ ਆਪਾਂ ਵੀ ਕਿੰਨੇ ਵਧੀਆ ਨਜ਼ਾਰੇ ਲੈਂਦੇ ਹੁੰਦੇ ਸੀ ਨਾ। ਤੂੰ ਸੋਚ ਕੀ ਰਿਹਾਗਾ ਚਿਮੇ? ਕੀ ਲੱਗ ਰਿਹਾ ਤੈਨੂੰ ਇਹਨਾਂ ਨੂੰ ਦੇਖ ਕੇ? ਕੀ ਲੱਗ ਰਿਹਾ ਦੱਸ ਸਰਪੰਚ ਸਾਹਿਬ ਇਹਨਾਂ ਨੂੰ ਦੇਖ ਕੇ? ਕਾਸ਼ ਇਹ ਦਿਨ ਵਾਪਸ ਆ ਜਾਣ। ਸਹੀ ਗੱਲ ਆ ਯਾਰ, ਕਾਸ਼ ਇਹ ਦਿਨ ਵਾਪਸ ਆ ਜਾਣ। ਮੈਨੂੰ ਇਹ ਦੇਖ ਕੇ ਐਂ ਲੱਗਦਾ ਵੀ ਉਹ ਨੀਲੀ ਚੱਪਲ ਪਹਿਲਾਂ ਚੱਕੀ ਜਾਊਗੀ। ਕਿਹੜੀ ਵਾਲੀ? ਉਹ ਨੀਲੀ ਚੱਪਲ। ਨੀਲੀ ਚੱਪਲ। ਓਕੇ ਲਈਏ ਝੂਟੇ ਆਪਾਂ। ਚੱਲ ਬੈਠ। ਬਾਬੇ ਇੱਕ ਸੀਟ ਤੇ ਮੈਨੂੰ ਬਿਠਾ ਲਓ ਯਾਰ। ਬਹਿ ਜਾ ਤੂੰ। ਹੈ ਇਹ ਕੌਣ ਆ? ਅੰਕਲ ਆ ਨਾ। ਇਹ ਬਾਈ ਆ ਕਿ ਅੰਕਲ? ਅੰਕਲ ਗਿਆ ਅੰਕਲ ਆ ਨਾ। ਪਹਿਲਾਂ ਅੰਕਲ ਕਿਹਾ ਸੀਗਾ ਇਹਨੂੰ। तूने क्या था? क्या कहा था? ये कौन है? भैया। क्या बात है सिद्धू सरपंच साहब, तेरा रोब। एक मिनट, ਮੈਂ ਫਸ ਗਿਆ ਸਾਲਾ, ਮੈਨੂੰ ਠਾਣ ਲਿਆ। ओ यार मैनू कोई जगह नहीं हैगी बैठने नू। ਭਰਾ ਤੁਸੀਂ ਕਿੱਲਾ ਦੇ ਦੋ ਆ ਲੜ ਜਾਣੀ ਚਲੋ ਦੋ ਭਾਈਓ ਭਾਈ ਤਾਂ ਦੋ ਸਲੋਮੋ ਬਣਾ ਬਾਬੇ। मस्त जोक मारा रे ये हंस रहे हलकट हंस ले बड़ा स्लोमो करदा दे की पिया। ਇਹ ਫਸ ਗਿਆ ਸਾਲਾ। ਸਹੀ ਗੱਲ फस गया। ओए यार चप्पला किधर रखी हुई है ते? ਐਂ ਕਰ ਮੇਰੀ ਵੀ ਆ ਸਿੱਖੀ ਲਿਆ ओए अगले कहंदे सी मेले जाना। ਆ ਦੇ ਮੇਲੇ ਕੀ ਹੋ ਗਿਆ ਵੀਰੇ? ਉੱਥੇ ਗਿਰ ਗਿਆ ਸੀਗਾ ਮੈਂ bro। ਆ ਖੱਡ ਚ ਗਿਰ ਗਿਆ। ਵੀਰੇ ਆਹੀ ਖੱਡ 'ਚ ਮੈਂ ਗਿਰ ਗਿਆ ਸੀਗਾ। ਅੱਛਾ। ਜਿੱਦਾਂ ਕਿਤੇ ਕਿ ਸਰਪੰਚ ਸਾਹਿਬ ਦੇ ਡੋਲੇ ਪੰਪ ਹੋ ਚੁੱਕੇ ਨੇ। ਹਮਾਰੇ ਮਤਲਬ ਆਪਕੋ ਮਤ ਸਿਖਾ। ਏ ਹਾਏ ਓਏ ਹੋਰ ਦੇ ਦੇ ਉਹਨੂੰ। ਕੀ ਕਿਹਾ?
ਹੋਰ ਦੇ ਦੋ ਇਹਨਾਂ ਨੂੰ ਜਦ ਚੀਮੇ 50 ਰੁਪਏ ਦੇ ਕੇ ਆਉਂਦਾ ਨੂੰ 50 ਰੁਪਏ ਦਾ ਦੇਣੇ ਬਣਦੇ ਆ ਠੀਕ ਆ ਬ్రో ਉਹਨਾਂ ਦੇ ਆਪਾਂ ਨੂੰ ਦੇਣੇ ਬਣਦੇ ਆ ਅੰਕਲ ਆ ਗਿਆ ਅੰਕਲ ਆ ਦੇਖਦਾ ਅੰਕਲ ਜੀ ਕਿਹਨੂੰ ਗਿਆ ਮੈਂ ਤੇਰਾ ਕੀ ਦੇਣਾ ਓਏ ਉਧਰ ਪਿੱਛੇ ਆਸ਼ਕੀ ਚੱਲਦੀ ਪਈ ਆ ਵੀਰੇ ਉਹ ਅੰਕਲ। ਇਹ ਇੱਥੇ ਕਿ ਜੇ ਆਸ਼ਕੀ ਚੱਲਦੀ ਪਈ ਆ ਚਲੋ ਬੈਠੋ ਕਰਾ ड्राइवर गाड़ी साफ नहीं की आपने जाना नहीं है हाँ भी ब्रूनो किदा आए बैठा कहते की हो गया कहते सरपंच साहब गड्डी मोड़ रहे अपनी यामी खड़ी यामी आन दे कहते बहुत गड्डियां खड़ियां ने कहते अपना चीमा भी निकले आया है ड्राइवर साहब ने हथ खड़े करते ड्राइवर ਦਿਹਾੜੀ ਵਾਲੇ ਬੰਦੇ ਆ ਆਪਾਂ ਤਾਂ ਲਾ ਕੇ ਗੱਡੀ ਦਿਹਾੜੀ ਫੜ ਲੈਣੀ ਛੋੜ ਤੋਂ ਜਿੱਥੇ ओ यार ट्रैफिक शट मैन चीमे मूरे जा ਵੀਰੇ ਫੋਨ ਲਾ ਕੇ ओ ओके फोन ਲੱਗਿਆ ਹੋਇਆ ਤੇ ਹੌਲੀ ਬੋਲੋ ਸਰਪੰਚ ਸਾਹਿਬ ਪਿੰਡ ਦੱਸੋ ਕਿਹੜਾ ਇਹ ਚਾਨਣਾ ਪਾਇਆ ਜਾਵੇ ਚਾਨਣਾ ਇਧਰੋਂ ਪਊਗਾ ਇਧਰ ਸੂਰਜ ਇਧਰੋਂ ਚਾਨਣਾ ਇਹ ਹੈਗਾ ਬਈ ਅਸੀਂ ਜਸਪਾਲ ਵਾਂਗਰ ਆਏ ਆ ਬਾਈ ਉਹਨਾਂ ਦੀ ਫੈਕਟਰੀ ਆਏ ਆ ਆਹ ਦੇਖੋ देयर इज मैनी सो मैनी बुफेलोस ਹੈਲੋ ਠੀਕ ਆ ਆ ਦੇ ਇਹਦਾ ਨਾਮ ਕੀ ਆ ਇਹਦਾ ਮਾਣ ਦਿੱਤ ਨਹੀਂ ਕਰਦੇ ਜਿਹੜਾ ਤੂੰ ਮੱਥੇ ਤੇ ਉਹ ਤੇਰੀ ਅੱਛਾ ਡਰ ਗਈ ਮੈਂ ਤਾਂ ਡਰ ਗਈ ਸੋ ਮੈਨੀ ਫੁੱਲ ਉਹ ਦੇਖੋ ਗੋਰਿਆਂ ਵੇਲੇ ਦੀ ਖੜੀ ਇੱਕ ਆ ਕਿਹੜੀ ਸਿੰਘ ਕਿਹੜੀ ਫਸਾ ਰਹੀ ਸੀ ਉੱਤੇ ਤਾਰਾਂ ਤੇ ਕੱਟੀ ਤੇ ਆ ਦੇਖੋ ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਸੀਂ ਖੁੱਲੇ ਛੱਡ ਦਿੰਦੇ ਹੁੰਦੇ ਅਸੀਂ ਬੰਨ ਕੇ ਨਹੀਂ ਰੱਖਦੇ ਬੰਨ ਕੇ ਨਹੀਂ ਰੱਖਦੇ ਯਾਰ ਸਾਡੇ ਆਪਾਂ ਘਰ ਦੇ ਨੇ ਤੱਕ ਸਾਨੂੰ ਨਹੀਂ ਬੰਨ ਕੇ ਰੱਖਿਆ ਇਹਨਾਂ ਨੂੰ ਕਿਵੇਂ ਰੱਖਣੀ ਛੁਪੇ ਕਾਜ ਹਗਰ ਚੱਲ ਰਹੀ ਆ ਘਾਹ ਛੱਕਦੀ ਪਈ ਕੱਲਾ ਛੱਕ ਰਹੀ ਆ ਤੇ ਸੋ ਮੈਨੀ ਇਧਰ ਬਹੁਤ ਵਧੀਆ ਵਿਊ ਬਹੁਤ ਵਧੀਆ ਗਾ ਸਾਰੇ ਇੱਥੇ ਹਨਾ ਘੈਂਟ ਆ ਖੇਤਾਂ ਵਾਲਾ ਵਿਊ ਆ ਉਹ ਕੰਨ ਵੱਡਿਆਂ ਵਾਲੀ ਕਿੱਥੇ ਫਿਰਦੀ ਕਿਹੜੀ ਉਹਦੇ ਉਹਦਾ ਕੰਨ ਵੱਢਿਆ ਹੋਇਆ ਇਹਦਾ ਕੀ ਹਿਸਾਬ ਕਿਤਾਬ ਆ ਇਹ ਬਾਵੇ ਵਰਗੀ ਆ ਓਏ ਜਿੱਦਾਂ ਕਿੱਦਾਂ ਕਿ ਤੁਹਾਨੂੰ ਹੁਣ ਪਤਾ ਹੀ ਆ ਕਿ ਆਪਾਂ ਗੱਡੀ ਤੇ ਆਏ ਆ ਕਦੇ ਆਪਾਂ ਮੋਟਰਸਾਈਕਲ ਤੇ ਕਦੇ ਸਰਪੰਚ ਸਾਹਿਬ ਆਪਾਂ ਗੱਡੀ ਤੇ ਹੁਣ ਆਪਾਂ ਕਿਤੇ ਹੁਣ ਆਪਾਂ ਮੱਝਾਂ ਤੇ ਜਾਣਾ ਗੱਡੇ ਤੇ ਜਾਣਾ ਗੱਡੇ ਤੇ ਹੁਣ ਆਪਾਂ ਬਸ ਆ ਮਾੜੇ ਆ ਵੀਰਾਂ ਨਾਲ ਆਏ ਹੋਏ ਆ ਤੁਹਾਡੇ ਲਈ ਇੱਕ ਸਰਪ੍ਰਾਈਜ਼ ਵੀ ਯਾਰ ਬਾਅਦ ਚ ਦੱਸਾਂਗੇ ਮੈਂ ਬੋਲ ਰੁਕੋ ਜਰਾ ਸਬਰ ਕਰੋ ਨਹੀਂ ਮੈਂ ਬੋਲਾਂ ਤੇ ਹੁਣ ਆਪਾਂ ਇਸ ਤੋਂ ਬਾਅਦ ਪਹਿਲਾਂ ਵੀਰੇ ਨਾਲ ਮਾੜਾ ਕੰਮ ਜਿਹਾ ਆਏ ਹੋਏ ਆ ਉਹਦੇ ਉਧਰ ਦੇ ਕੀ ਫਸਾਈ ਫਿਰਦੀ ਉਹਦੇ ਓਹ ਸਿੰਘਾਂ ਚ ਫਸਾਈ ਫਿਰਦੀ ਆ ਸਿੰਘਾ ਬੋਲਦਾ ਵੀਰੇ ਸਿੰਘਾ ਬੋਲਦਾ ਵੀਰੇ ਉਹ ਦੇਖ ਹੱਥ ਨੇ ਡੱਬ ਤੇ- ਡੱਬ ਗੜਬੀ ਜੀ ਵੀ ਛੱਡ ਦਿੰਦੇ ਆ ਖੁੱਲੀ ਮੈਂ ਬੋਲਣਾ ਹੁਣ ਨਹੀਂ ਕਰ ਲਈਏ ਲਿਖ ਕੇ ਲਾ ਲਾ ਗਲ ਚ ਨਾ ਫੱਟੀ ਹੁਣ ਆਪਾਂ ਵੀਰੇ ਨਾਲੇ ਤੇ ਕੰਮ ਆਇਆ ਉਹਨਾਂ ਦਾ ਬਸ 5-10 ਮਿੰਟ ਦਾ ਕੰਮ ਆ ਇਸ ਤੋਂ ਬਾਅਦ ਆਪਾਂ ਸਿੱਧਾ ਜਾਣਾ ਆਪਾਂ ਮੇਲੇ ਤੇ ਫਿਰ ਆਪਾਂ ਮੇਲੇ ਤੇ ਮਿਲਦੇ ਆ ਮੇਲੇ ਤੇ ਆਪਾਂ ਬਾਕੀ ਕੰਟੀਨਿਊ ਕਰਦੇ ਆ ਵਲੌਗ ਤੁਸੀਂ ਦੇਖਦੇ ਰਹੋ ਲੋ ਵੀ ਉਸਤਾਦ ਆਪਾਂ ਮੇਲੇ ਪਹੁੰਚ ਚੁੱਕੇ ਆ पीछे देखो पीछे पीछे तो देखो ਜਿੱਦਾਂ ਕਿ ਤੁਹਾਨੂੰ ਪਤਾ ਹੀ ਆ ਕਿ ਮੇਲੇ ਹਨਾ ਤੇ ਆ ਜੀ ਉਸਤਾਦ ਆਪਣਾ ਹਾਂ ਵੀ ਜੀ ਉਸਤਾਦ ਸਰਪੰਚ ਸਾਹਿਬ ਦੱਸ ਫਿਰ ਕਿਹੜੇ ਝੂਟੇ ਤੇ ਚੱਲੀਏ ਆਪਾਂ ਸਭ ਤੋਂ ਪਹਿਲਾਂ ਆਪਾਂ ਤੋਂ ਪਹਿਲਾਂ ਉਹ ਦੇਖ ਇੱਕ ਮਿੰਟ ਕਿਸ਼ਤੀ ਇਹ ਆਊਗੀ ਇਹ ਜਿਹੜਾ ਉਹ ਦੇ ਕਹਿੰਦੇ ਉੱਥੇ ਜਾਣਾ ਚੱਲ ਉੱਥੇ ਹੀ ਚੱਲਦੇ ਆ ਪੈਸਾ ਹੀ ਪੈਸਾ ਹੋਊਗਾ ਓਏ ਟਿਕਟਾਂ ਇਕੱਠੀਆਂ ਕਰਾ ਲੀਆਂ ਮੈਨੇ ਮੇਰੇ ਵੀਰੋ ਆਏ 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 ਕਹਿੰਦੇ ਨੋਟ ਗਿਣ ਰਿਹਾ ਚੀਮਾ ਕਹਿੰਦਾ ਖੁੱਲੇ ਕਰਾ ਲਏ ਚੀਮੇ ਨੇ 22 ਹੋ ਗਿਆ ਦੁਬਾਰਾ ਗਿਣ ਮੈਂ ਓਹੋ
ਐ ਮਨੀ ਮਨੀ ਕਹਿੰਦੇ ਆ ਬਾਈ ਨੂੰ ਟਿਕਟਾਂ ਫੜਾਤੀਆਂ ਨੇ ਯਾਰ, ਹੁਣੀ ਚੱਲੇ ਨੇ। अभी मजा आएगा ना भिड़। ਓਏ ਖੜ ਜਾ। ਕਹਿੰਦੇ ਮੇਰੇ ਵੀਰੋ ਉੱਚੀ ਚੜ ਗਏ ਨੇ, ਟੀਸੀ ਚੜ ਗਏ ਨੇ ਮੇਰੇ ਵੀਰੋ। ਕਹਿੰਦੇ ਟੀਸੀ ਆ ਗਏ ਆ, ਟੀਸੀ ਦੇ। हाँ मेरे कैसा लगा ये साड़ी की ਮੇਰੇ ਭਾਈ ਮੇਰੇ ਸਾਲੇ ਦੇ ਸਿਰਾ ਟੇਢੀ ਕਰਦੀ, ਜੰਮੇ ਸਿੱਧੀ ਕਰਦੀ, ਸਿੱਧੀ ਹੋ ਗਈ ਸੀਗੀ ਇਹ ਤਾਂ। ਫਿਰ ਤੁਹਾਨੂੰ ਪਤਾ ਹੀ ਆ ਫਿਰ ਕਿਸ ਹਿਸਾਬ ਦੇ ਫਿਰ ਬੰਦੇ ਹੁੰਦੇ ਨੇ, ਉਸ ਹਿਸਾਬ ਦੇ ਜਿੱਦਾਂ ਕਿੱਦਾਂ ਕੀ ਆ ਉਦਾਂ ਹੀ ਆ। ਠੀਕ ਆ, ਚੱਲ ਬਾਕੀ ਨੈਕਸਟ ਝੂਟੇ ਦੇ ਵਿੱਚ ਜਾ ਕੇ ਤੁਹਾਨੂੰ ਅਗਲੇ ਝੂਟੇ ਦੇ ਵਿੱਚ ਜਾ ਕੇ ਮਿਲਦੇ। ਕਹਿੰਦੇ ਮੇਰੇ ਵੀਰੋ ਕਿਹੜਾ ਝੂਟਾ ਡਿਸਾਈਡ ਕੀਤਾਗਾ? ਕਹਿੰਦੇ ਉਹ ਵਾਲਾ ਆ ਚੱਲੂਗਾ ਮੇਰੇ ਵੀਰੋ। ਆਹ ਆਗੇ ਆਗੇ ਬਾਈ, ਕੋਈ ਚੱਕਰ ਨਹੀਂਗਾ। ਓ ਯਾਰ ਪਰਚੀਆਂ ਹੈਗੀਆਂ ਸਾਡੇ ਕੋਲੇ ਯਾਰ, ਤੂੰ 50 ਰੁਪਏ ਮੋੜ ਦੇ ਯਾਰ। ਯਾਰ ਬੜਾ ਮੈਂ ਕਹਿਣਾ 3 4 5 6 7 8 9 10 ਆ ਕਿਹੜੀ 10 ਕਹਿੰਦੇ ਉਧਰੋਂ ਪਰਚੀਆਂ ਲੈ ਕੇ ਇੱਧਰ ਦੂਜੇ ਬੂਥ ਤੇ ਵੇਚੀ ਜਾਂਦਾ। ਭਾਈ 100 ਰੁਪਏ ਡਿਸਕਾਊਂਟ ਤਾਂ ਕਰੇ ਯਾਰ। ਕਹਿੰਦੇ ਮੇਰੇ ਵੀਰਾ ਪੂਰੀ ਮਾਰ ਓਏ ਓ ਭਰਾਵਾ ਓਏ खत्म। बाय बाय टाटा गुड बाय गया। ਆ ਭਰਾਵਾ ਝੂਟੇ ਨੇ ਤਾਂ ਬਾਤੀ ਕਰਾਤੀ, ਸੱਚੀ ਸਿਰਾ ਹੀ ਕਰਾਇਆ ਪਿਆਗਾ। ਕਹਿੰਦੇ ਮੇਰੇ ਵੀਰੋ ਸਿਰਾ ਹੀ ਕਰਾਇਆ ਪਿਆ। ਸਿਰਾ ਬੰਬ ਓਕੇ। ਕਹਿੰਦੇ ਮੇਰੇ ਵੀਰੇ ਇੱਕ ਹੋਰ ਝੂਟੇ ਤੇ ਬਹਿ ਗਏ ਆ। ਠੀਕ ਆ, ਪ੍ਰਧਾਨ ਦੇਖਦੇ ਆ। ਬਾਈ ਕਹਿੰਦਾ ਮੈਨੂੰ ਡਰ ਲੱਗ ਰਿਹਾ ਹੈਗਾ। ਮੈਂ ਕਿਹਾ ਚੱਲ ਕੋਈ ਚੱਕਰ ਨਹੀਂ, ਉਲਟੀ ਤਾਂ ਨਹੀਂ ਕਰਦਾ। ਕਹਿੰਦਾ ਨਹੀਂ ਉਲਟੀ ਤਾਂ ਨਹੀਂ ਕਰਦਾ ਬਾਈ। ਬਸ ਠੀਕ ਆ, ਚੱਕਰ ਦੀ ਕੋਈ ਗੱਲ ਨਹੀਂ। ਸਰਪੰਚ ਸਾਹਿਬ ਨਾਲ ਬੈਠੇ, ਉਹਦੀ ਜੇਬੀ 'ਚ ਕਰਦੀ। ਜਵਾਕਾਂ ਦਾ ਫੂਲ। ਕਹਿੰਦੇ ਕਿਹੜੇ ਝੂਟੇ ਤੇ ਆ ਗਏ? ਕਹਿੰਦੇ ਹੁਣ ਇਹਦੀਆਂ ਟਿਕਟਾਂ ਲੈ ਲਈਆਂ ਨੇ ਤੇ ਆਹ ਝੂਟਾ ਕਹਿੰਦੇ ਆ ਮੇਰੇ ਵੀਰੋ, ਆਹ ਲੈਣਾ ਕਹਿੰਦੇ ਮੇਰੇ ਵੀਰੋ ਸਰਪੰਚ ਸਾਹਿਬ ਨੇ। ਆਹ ਝੂਟਾ ਆਏ ਕਰੋ, ਪਰਲੇ ਪਾਸੇ ਵਾਲੇ ਤੇ ਚੱਲ ਵੜੋ। ਉਹ ਵਾਲਾ ਲੈ ਲੈਣੇ, ਪਰਲੇ ਪਾਸੇ ਵਾਲਾ, ਉਹਦੇ ਪਰਲੇ। ਉਹ ਯਾਰ ਉਹ ਵੀ ਬੁੱਕ ਹੋ ਗਿਆ। ਪਰਚੀ ਦੇ ਪਰਚੀ। ਹਾਂਜੀ ਆ ਗਏ ਆਪਾਂ ਝੂਟੇ ਝਾਟੇ ਵਾਪਸ ਲੈ ਕੇ। ਇਹ ਯਾਰ ਹੁਣੀ ਤਾਂ ਸੈੱਟ ਹੀ ਹੋ ਗਏ ਸੀ ਝੂਟੇ ਝਾਟੇ ਲੈ ਕੇ। ਤੇ ਬੜਾ ਹਾਲਾਤ ਆਪਣਾ ਅਸੀਂ ਪਹਿਲਾਂ ਸੋਚਿਆ ਵੀ ਚੱਲ ਉੱਥੇ ਐਂਡ ਕਰੀਏ, ਪਰ ਐਂਡ ਉੱਥੇ ਕਰ ਨਹੀਂ ਪਏ ਕਿਉਂਕਿ ਰੌਲਾ ਬਾਹਲਾ ਸੀਗਾ, ਤਾਂ ਕਰਕੇ ਤੁਹਾਨੂੰ ਆਵਾਜ਼ ਨਹੀਂ ਆਣੀ। ਤੇ ਹੁਣ ਅਸੀਂ ਬਸ ਮਾੜਾ ਜਿਹਾ ਥੋੜੀ ਜੀ ਸੈਰ ਸੁਰ ਕਰ ਰਹੇ। ਤੁਸੀਂ ਕਹੋਗੇ ਫਿਰ ਵੀ ਤੁਸੀਂ ਸੋਚੋਗੇ ਨਾ ਵੀ ਹਾਂ ਉੱਥੇ ਝੂਟੇ ਝਾਟੇ ਲੈ ਕੇ ਸੈਰ ਉਹ ਵੀ ਜ਼ਰੂਰੀ ਹੁੰਦੀ ਹੈ ਵੈਸੇ ਰਾਤ ਦੀ। ਤੇ ਬਾਕੀ ਤੁਹਾਨੂੰ ਕਿੱਦਾਂ ਲੱਗਿਆ ਵਲੌਗ, ਤੁਸੀਂ ਸਾਰਾ ਦੇਖਿਆ ਐਂਡ ਤੱਕ। ਠੀਕ ਆ, ਲਾਈਕ ਕਮੈਂਟ ਸ਼ੇਅਰ ਔਰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਠੀਕ ਆ, ਬਾਕੀ ਤੁਹਾਡੀ ਫੁੱਲ ਸਪੋਰਟ ਚਾਹੀਦੀ ਆ। ਚੰਗਾ ਭਾਈ, ਸਤਿ ਸ਼੍ਰੀ ਅਕਾਲ, ਗੁੱਡ ਨਾਈਟ, ਸਵੀਟ ਡ੍ਰੀਮਸ ਤੇ GST Good night, ਬਾਕੀ take care, ਤੁਹਾਡੇ ਲਈ ਆਪਾਂ ਨਵੇਂ ਵਲੌਗ ਲਿਆਂਦੇ ਰਵਾਂਗੇ। ਠੀਕ ਆ, ਤੇ ਬਸ ਲਾਈਕ ਕਮੈਂਟ ਸ਼ੇਅਰ ਔਰ ਸਬਸਕ੍ਰਾਈਬ ਬਸ ਜ਼ਰੂਰ ਕਰ ਦਿਓ। ਕੀ ਕਰਨਾ? ਸਬਸਕ੍ਰਾਈਬ। ਦੱਸਿਓ ਕੀ ਕਰਨਾ? ਸਬਸਕ੍ਰਾਈਬ। ਓਕੇ, ਲਵ ਯੂ ਆ ਸਾਰਿਆਂ ਨੂੰ, ਬਾਏ ਬਾਏ।